समा अपने कोल उन्ना की है। मैं इतिहास की घटना तुहाडे नाल सांझी करदा। बादशाह जहांगीर दियां बेगमां दा एक शाही वैद है जिहदा नाम सी वजीर खान। एक तां वजीर खान ना जिहड़ा खान वजीदा है सरहंद वाला, वो नहीं है, एक गुरु घर दा शरदालू होया बहुत प्यारा। बादशाह जहांगीर दियां बेगमां ने ना जिहड़ियां उहदा शाही वैद है, इहनूं एक ऐसा जलोदर दा रोग हो गया 24 घंटे दे पेट दे विच दर्द रहिंदा है, बीमारी कोई ऐसी लग गई 24 घंटे। हुण शाही वैद है सोहणे घर दे विच रहिंदा है दिल्ली दी धरती ते, अमृत वेला है, इहदे अद्धी रात नूं दर्द शुरू हो गया, अमृत वेला हो गया, ये तड़फदा दर्द दे नाल चीकां मारदा पिया। इन्ने नूं जिहड़ा इहदा महल है ना, घर आ जिहड़ा है, उहदे उह सड़क दे किनारे दे उपर रस्ते दे उपर है, एक गुरु अर्जन साहिब दा सिख सुखमनी साहिब दी बाणी पढ़दा होया रोड उपर दी जा रहा है। सिमरा सिमर सिमर सुख पावो, कल कलेस तन माहे मिटावो, अमृत वेला है, चारे पास शांति ही शांति है, आवाज है जिहड़ी उह दूर तक जांदी है। कई बार रात नूं अद्धी रात जाग आ जाए ना, इन्ना कु परम को शांत होंदा माहौल भी, जिहड़ा टाइम पीस लग्या ना इहदी टिक टिक भी कई बार सुनाई दे जांदी है, सानूं पता लगदा है भी शांति है, दूर तक आवाज जांदी है। सिमरों सिमर सिमर सुख पावो, कल कलेस तन माहे मिटावो, सिमरो जास विसुंभर एक है, नाम जपत अगणित अनेक है, वेद पुराण सिमरत सुदाखर, किन राम नाम एक आखर, किनका एक जस जी बसावै, तांपी मैं मां गणी नहावे। इहदे कन्नां च आवाज़ पई ते जितनी देर तक कन्नां विच आवाज़ पैंदी रही इहदा दर्द टिकिआ रहा, कन्नां उह सिख दूर निकल गया जी। कन्नां विच्चों आवाज़ पैणी बंद हो गई, फिर तड़फणा शुरू कर दिता, अपने नौकर नूं भज के आवाज़ मार, कहिंदा जल्दी आ, जिहड़ा इत्थों दी लंघिआ ना ਉਹ ਕੋਈ ਕਲਾਮ ਗਾ ਰਿਹਾ ਸੀ, ਸਮਝ ਨਹੀਂ ਲੱਗੀ ਉਹਨੂੰ ਕੀ ਕਹਿ ਰਿਹਾ, ਕੋਈ ਕਲਾਮ ਗਾ ਰਿਹਾ ਸੀ, ਪਰ ਉਸ ਕਲਾਮ ਨੇ ਮੈਨੂੰ ਦਰਦ ਨੂੰ ਟਿਕਾ ਦਿੱਤਾ, ਭੱਜ ਕੇ ਜਾ ਉਹਨੂੰ ਬੁਲਾ ਕੇ ਲੈ ਗਿਆ, ਨੌਕਰ ਪਿੱਛੇ ਭੱਜਿਆ, ਸਿੱਖ ਨੂੰ ਕਿਹਾ ਰੁਕ ਜਾ, ਮੇਰੇ ਮਾਲਕ ਨੇ ਤੈਨੂੰ ਬੁਲਾਇਆ, ਤੜਫਦਾ ਪਿਆ, ਆ ਤੇਰੇ ਕਲਾਮ ਨਾਲ ਠੀਕ ਹੋ ਗਿਆ। ਮਿੰਨਤਾਂ ਕੀਤੀਆਂ, ਤਰਲੇ ਕੀਤੇ, ਵਾਪਸ ਮਹਿਲ ਲਿਆਇਆ, ਤੜਫਦਾ ਪਿਆ ਦਰਦ ਦੇ ਨਾਲ। ਉਹ ਸਿੱਖ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦਾ ਪੜ੍ਹਦਾ ਜਪ ਰਿਹਾ ਸੀ, ਉਹ ਜਦੋਂ ਘਰ ਵਿੱਚ ਆਇਆ ਉਦੋਂ ਵੀ ਉਹ ਪੜ੍ਹੀ ਜਾ ਰਿਹਾ, ਉਹ ਉੱਠ ਕੇ ਬੈਠ ਗਿਆ, ਜਿਤਨੀ ਦੇਰ ਤੱਕ ਸੁਖਮਨੀ ਸਾਹਿਬ ਦੀ ਬਾਣੀ ਚੱਲਦੀ ਰਹੀ ਉਹਦਾ ਗੁਰਮੁਖ ਦਰਦ ਟਿਕਿਆ ਰਿਹਾ। ਪਾਠ ਸੰਪੂਰਨ ਹੋਇਆ, ਹੱਥ ਬੰਨ ਕਹਿੰਦਾ ਇਹ ਕਿਸ ਦਾ ਕਲਾਮ ਹੈ, ਸਿੱਖ ਕਹਿਣ ਲੱਗਾ ਇਹ ਕੋਈ ਕਲਾਮ ਨਹੀਂ, ਇਹ ਮੇਰੇ ਸੱਚੇ ਸਤਿਗੁਰੂ ਗੁਰੂ ਅਰਜਨ ਸਾਹਿਬ ਦੀ ਬਾਣੀ ਹੈ, ਬਾਣੀ ਹੈ ਗੁਰੂ ਅਰਜਨ ਸਾਹਿਬ। ਕਹਿਣ ਲੱਗਾ ਮੈਨੂੰ ਸਮਝ ਤੇ ਬਹੁਤੀ ਨਹੀਂ ਪਈ, ਪਰ ਜਦ ਤੱਕ ਕੰਨਾਂ 'ਚ ਇਹ ਬਾਣੀ ਦੀ ਆਵਾਜ਼ ਪੈਂਦੀ ਰਹੀ ਮੈਂ ਤੜਫਣਾ ਮੇਰਾ ਬੰਦ ਹੋ ਗਿਆ, ਚੱਲ ਸਿੱਖਾ ਮੈਨੂੰ ਉਸ ਗੁਰੂ ਕੋਲ ਲੈ ਕੇ ਚੱਲ, ਜਿਹੜੇ ਗੁਰੂ ਦੀ ਬਾਣੀ ਦਰਦਾਂ ਨੂੰ ਮਿਟਾ ਦਿੰਦੀ ਹੈ, ਉਹ ਗੁਰੂ ਦੀ ਰਹਿਮਤ ਕਿੰਨੀ ਵੱਡੀ ਹੋਵੇਗੀ, ਉਹ ਗੁਰੂ ਦੀ ਸੰਗਤ ਕਰਾਂਗਾ ਮੈਂ। ਦੀਨ ਦਰਦ ਨਿਵਾਰ ਠਾਕੁਰ ਰਾਖਾ ਜਨਕੀ,
ਸਿੱਖ ਗੁਰਮੁਖੋ ਦਿੱਲੀ ਤੋਂ ਲੈ ਕੇ ਨੂੰ ਚੱਲਦਾ ਹੈ, ਰਥ 'ਤੇ ਸਵਾਰ ਹੋਇਆ, ਅੰਮ੍ਰਿਤਸਰ ਸਾਹਿਬ ਦੀ ਧਰਤੀ ਪਹੁੰਚ ਗਿਆ। ਅੱਗੇ ਸਰੋਵਰ ਦੀ ਕਾਰ ਸੇਵਾ ਚੱਲਦੀ ਪਈ ਸੀ, ਸਿੱਖ ਟੋਕਰੀਆਂ ਭਰ ਭਰ ਕੇ ਮਿੱਟੀ ਢੋਂਦੇ ਨੇ, ਗਾਰਾ ਢੋਂਦੇ ਨੇ। ਜਦੋਂ ਗਿਆ ਤੇ ਸਿੱਖਾਂ ਨੂੰ ਬੇਨਤੀ ਕੀਤੀ, ਕਹਿਣ ਲੱਗੇ ਜੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਿੱਥੇ ਨੇ? ਇੱਕ ਪਹਿਰੇਦਾਰ ਸਿੱਖ ਨੇ ਕਿਹਾ ਬਾਬਾ ਬੁੱਢਾ ਸਾਹਿਬ ਜਾਣਦੇ ਹੁੰਦੇ ਨੇ ਕਿੱਥੇ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕੋਲ ਗਿਆ ਗੁਰਮੁਖੋ, ਹੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ, ਕਹਿਣ ਲੱਗੇ ਪਾਤਸ਼ਾਹ ਤੁਹਾਡੀ ਬਾਣੀ ਨੇ ਮੇਰੇ ਰੋਗ ਨੂੰ ਕੁਝ ਸ਼ਾਂਤੀ ਦਿੱਤੀ ਹੈ, ਕਿਰਪਾ ਕਰੋ ਇਸ ਰੋਗ ਨੂੰ ਮਿਟਾ ਦਿਓ। ਗੁਰੂ ਅਰਜਨ ਸਾਹਿਬ ਗੁਰਮੁਖੋ ਜਿੱਥੇ ਦੁੱਖ ਭੰਜਨੀ ਬੇਰੀ ਹੈ ਨਾ, ਦੁਪਹਿਰ ਦਾ ਸਮਾਂ ਹੋਣਾ, ਕਈ ਵਾਰ ਇੱਥੇ ਆ ਕੇ ਟਿਕ ਜਾਣਾ, ਸੰਗਤਾਂ ਵੀ ਟਿਕ ਜਾਂਦੀਆਂ ਸਨ, ਉੱਥੇ ਬੈਠੇ ਸਿਰ ਦੇ ਉੱਤੇ ਟੋਕਰਾ ਚੱਕਿਆ ਮਿੱਟੀ ਦਾ ਅਤੇ ਬਾਬਾ ਬੁੱਢਾ ਸਾਹਿਬ ਮੈਂ ਇਹ ਤੁਰੇ ਆਉਂਦੇ ਹਾਂ ਜੀ। ਤੁਰਿਆ ਆਉਂਦਿਆਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਸਾਡਾ ਸਿੱਖ ਹੈ ਇੰਦਰੀਜਿਤ ਸਿੱਖ ਬਾਬਾ ਬੁੱਢਾ, ਜਾਓ ਭਾਈ ਬਾਬਾ ਬੁੱਢਾ ਸਾਹਿਬ ਨੂੰ ਜਾ ਕੇ ਬੇਨਤੀ ਕਰੋ, ਤੁਹਾਡੇ ਦੁੱਖ ਦੂਰ ਕਰ ਦੇਣਗੇ। ਦੇਖੋ ਇਹ ਇੱਕ ਬੇਨਤੀ ਮੇਰੀ ਸਮਝੋ ਜੀ, ਦੁੱਖਾਂ ਨੂੰ ਦੂਰ ਕਰਨ ਵਾਲੇ ਗੁਰੂ ਅਰਜਨ ਸਾਹਿਬ ਹੀ ਨੇ, ਪਰ ਆਪ ਨਹੀਂ ਕਿਹਾ, ਕਹਿਣ ਲੱਗੇ ਬਾਬਾ ਬੁੱਢਾ ਸਾਹਿਬ ਦੇ ਕੋਲ ਜਾਓ, ਕਰਨਾ ਸਭ ਕੁਝ ਗੁਰੂ ਨੇ ਆਪ ਹੀ ਹੁੰਦਾ, ਵਡਿਆਈ ਆਪਣੇ ਸਿੱਖਾਂ ਨੂੰ ਦੇਣੀ ਹੁੰਦੀ ਹੈ, ਵਡਿਆਈ ਬਾਬਾ ਬੁੱਢਾ ਸਾਹਿਬ ਨੂੰ ਦਿੰਦੇ ਪਏ ਨੇ। ਗਏ ਗੁਰਮੁਖੋ, ਇੱਕਦਮ ਬਾਬਾ ਬੁੱਢਾ ਸਾਹਿਬ ਮਿੱਟੀ ਸੁੱਟ ਕੇ ਆਏ ਅਤੇ ਟੋਕਰਾ ਖਾਲੀ ਹੱਥ ਦੇ ਵਿੱਚ, ਟੋਕਰਾ ਹੱਥ ਖਾਲੀ ਲੈ ਕੇ ਹੱਥ ਦੇ ਵਿੱਚ ਤੁਰੇ ਆਉਂਦੇ ਆ, ਕਾਹਲੀ ਦੇ ਨਾਲ ਸਾਹਮਣੇ ਗਏ, ਕਹਿਣ ਲੱਗੇ ਬਾਬਾ ਜੀ ਗੁਰੂ ਸਾਹਿਬ ਨੇ ਸਾਨੂੰ ਤੁਹਾਡੇ ਕੋਲ ਭੇਜਿਆ, ਕਿਰਪਾ ਕਰੋ ਦਰਦ ਨਿਵਾਰ ਦਿਓ। ਬਾਬਾ ਬੁੱਢਾ ਸਾਹਿਬ ਨੇ ਜ਼ੋਰ ਦੀ ਟੋਕਰੀ ਮਾਰੀ ਪੇਟ ਦੇ ਵਿੱਚ, ਜ਼ੋਰ ਟੋਕਰੀ ਮਾਰੀ, ਟੋਕਰੀ ਪੇਟ 'ਚ ਲੱਗੀ ਅਤੇ ਤੜਫ ਦਰਦ ਹੋਰ ਵੱਧ ਗਿਆ। ਜੋ ਦਰਦ ਵੱਧ ਗਿਆ ਨਾ ਅਤੇ ਗੁਰਮੁਖੋ ਤੜਫਣ ਲੱਗਿਆ, ਤੜਫ ਤੜਫ ਕੇ ਬੇਹੋਸ਼ ਹੋ ਗਿਆ। ਬਾਬਾ ਜੀ ਤਾਂ ਬੇਹੋਸ਼ ਹੋ ਗਿਆ, ਕਹਿੰਦਾ ਗੁਰੂ ਅਰਜਨ ਸਾਹਿਬ ਪਾਤਸ਼ਾਹ ਕੋਲ ਲੈ ਚੱਲੋ। ਸਿੱਖ ਚੱਕ ਗੁਰੂ ਅਰਜਨ ਸਾਹਿਬ ਪਾਤਸ਼ਾਹ ਕੋਲ ਲੈ ਕੇ ਗਏ, ਗੁਰੂ ਪਾਤਸ਼ਾਹ ਨੇ ਸਿਰ 'ਤੇ ਹੱਥ ਰੱਖਿਆ, ਕਹਿੰਦਾ ਛਿੱਟੇ ਮਾਰੋ ਸਿੱਖੋ ਪਾਣੀ ਦੇ, ਪਾਣੀ ਦੇ ਛਿੱਟੇ ਮਾਰੇ, ਸਿਰ 'ਤੇ ਹੱਥ ਰੱਖਿਆ, ਵਾਹਿਗੁਰੂ ਵਾਹਿਗੁਰੂ ਕਰਦਿਆਂ ਗੁਰਮੁਖੋ ਨੇਤਰ ਖੁੱਲ੍ਹੇ, ਨੇਤਰ ਖੁੱਲ੍ਹੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਸਾਹਮਣੇ ਬੈਠੇ ਸਨ, ਕੋਲ ਬਾਬਾ ਬੁੱਢਾ ਸਾਹਿਬ ਜੀ ਬੈਠੇ ਸਨ, ਜਿਹੜਾ ਦਰਦ ਸੀ ਬਿਲਕੁਲ ਖਤਮ ਹੋ ਚੁੱਕਿਆ ਸੀ, ਖਤਮ ਹੋ ਚੁੱਕਿਆ ਸੀ। ਸਤਿਗੁਰੂ ਪਾਤਸ਼ਾਹ ਦਰਦ ਤਾਂ ਖਤਮ ਹੋ ਗਿਆ, ਕੀ ਇਹ ਸਦੀਵੀ ਰਹੇ ਖਤਮ ਰਹੇਗਾ? ਕਦੇ ਐਸਾ ਤਾਂ ਨਹੀਂ ਹੈ ਤੁਹਾਡੇ ਦਰਦ ਦੇ ਉੱਪਰ ਹਾਂ ਅਤੇ ਦਰਦ ਨਹੀਂ ਹੋ ਰਿਹਾ, ਚਲਾ ਜਾਵਾਂਗਾ ਅਤੇ ਦਰਦ ਹੋ ਜਾਏਗਾ? ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿਣ ਲੱਗੇ ਅੰਮ੍ਰਿਤ ਵੇਲੇ ਉੱਠ ਕੇ ਭਾਈ ਸੁਖਮਨੀ ਸਾਹਿਬ ਦੀ ਬਾਣੀ ਦਾ ਪਾਠ ਕਰਿਆ ਕਰੋ, ਸਿੱਖੋ ਕਰਿਆ ਕਰੀ, ਤੇਰੀ ਬਿਮਾਰੀ ਖਤਮ ਹੋ ਜਾਏਗੀ। ਔਰ ਜਦ ਤੱਕ ਗੁਰਮੁਖੋ ਜਿਉਂਦਾ ਰਿਹਾ, ਮੁਸਲਮਾਨ ਸੀ ਇਹ, ਵਜ਼ੀਰ ਖਾਨ ਮੁਸਲਮਾਨ ਹੈ, ਜਦ ਤੱਕ ਇਹ ਜਿਉਂਦਾ ਰਿਹਾ, ਸੁਖਮਨੀ ਸਾਹਿਬ ਦੀ ਬਾਣੀ ਪੜ੍ਹੇ ਤੋਂ ਬਿਨਾਂ ਮੂੰਹ ਵਿੱਚ ਗੁਰਮੁਖੋ ਬੁਰਕੀ ਨਹੀਂ ਸੀ ਪਾਉਂਦਾ, ਔਰ ਜ਼ਿੰਦਗੀ ਭਰ ਇਹਦਾ ਰੋਗ ਖਤਮ ਹੋ ਗਿਆ। ਗੁਰੂ ਅਰਜਨ ਸਾਹਿਬ ਦੀਆਂ ਰਹਿਮਤਾਂ ਇਹਦੇ ਉੱਪਰ ਵੀ ਹੁੰਦੀਆਂ। ਇਸ ਕਰਕੇ ਭਾਈ ਪਾਤਸ਼ਾਹ ਕਹਿੰਦੇ ਸਾਧੂ ਸੰਗ ਭਜੋ ਗੋਪਾਲ, ਸਾਧੂ ਦੀ ਸੰਗਤ ਵਿੱਚ ਭਾਈ ਪਰਮਾਤਮਾ ਦਾ ਭਜਨ ਕਰਿਆ ਕਰ, ਉਹਦਾ ਨਾਮ ਦੀਨ ਦਰਦ ਨਿਵਾਰ ਠਾਕੁਰ ਹੈ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।